ਬਾਕੀ ਜਦ ਤੱਕ ਵੇਟ ਕਰਦੇ ਜਦ ਤੱਕ ਅਗਲੀ ਕਾਲ ਕਰਦੇ ਆ ਅਤੇ ਇੱਕ ਦੋ ਅਨਾਊਂਸਮੈਂਟ ਆ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਮੇਰੇ ਗਾਹਕ ਗੁਆਚ ਗਏ ਦੋ ਤਿੰਨ ਉਹਨਾਂ ਨੂੰ ਤੁਸੀਂ ਲੱਭ ਕੇ ਪਲੀਜ਼ ਮਿਹਰਬਾਨੀ ਕਰੋ ਅਤੇ ਉਹਨਾਂ ਨੂੰ ਭੇਜੋ ਮੇਰੇ ਕੋਲ। ਇੱਕ ਹੈਗਾ ਜੀ ਚਮਕੌਰ ਸਿੰਘ ਟੈਲਫੋਰਡ ਤੋਂ ਅਤੇ ਭਾਈ ਸਾਹਿਬ ਜੋ ਤੁਸੀਂ ਕੇਸ ਕਰਾਉਂਦੇ ਹੁੰਦੇ ਆ ਅਤੇ ਇਹ ਜੋ ਤੁਸੀਂ ਆਪਣੇ ਫੋਨ ਨੰਬਰ ਬਦਲਦੇ ਆ ਤਾਂ ਆਪ ਇੱਕ ਚੀਜ਼ ਚੇਤੇ ਰੱਖ ਲਿਓ ਕਿ ਹਾਂਜੀ ਆ ਜਿਹੜੇ ਦੋ ਦੋ ਮੋਬਾਈਲ ਰੱਖਿਓ ਕਿ ਭਾਅ ਜੀ ਉਹਨਾਂ ਨੂੰ ਵੀ ਨੰਬਰ ਦੇ ਦਿਆ ਕਰੋ ਕਿ ਨੰਬਰ ਕੀ ਆ ਹੁਣ ਭਾਅ ਜੀ ਉਹਨਾਂ ਨਹੀਂ ਤਾਂ ਹੁਣ ਟੈਲੀਫੋਨ ਖੜ ਕੇ ਮੈਂ ਚੌਂਕ ਛਾਕਾ ਤਾਂ ਮਾਰਨੀਆਂ ਨਹੀਂ ਤੁਹਾਡੇ ਲਈ ਕਿ ਆ ਜਾ ਬਈ ਚਮਕੌਰਾ ਤੈਨੂੰ ਅੱਖੀਆਂ ਉਡੀਕਦੀਆਂ ਕਿ ਆਹ ਗੱਲ ਤਾਂ ਮੈਂ ਕਰ ਨਹੀਂ ਲੱਗਾ। ਬਾਕੀ ਮਨਜਿੰਦਰ ਸਿੰਘ ਸਾਡੇ ਸਮੈਦਿਕ ਤੋਂ ਦੋ ਹਫ਼ਤੇ ਹੋ ਗਏ ਹੁਣ ਉਹਦੇ ਆਵਾਜ਼ਾਂ ਮਾਰਦੇ ਨੂੰ ਉਹਦਾ ਵੀ ਕੋਈ ਜਵਾਬ ਨਹੀਂ ਆਇਆ। ਇੱਕ ਸਾਡਾ ਅਵਤਾਰ ਲਾਲ ਜੀ ਅਵਤਾਰ ਲਾਲ ਨੇ ਕੀਤਾ ਮੈਨੂੰ ਬੇਹਾਲ ਅਤੇ ਵੋਲਵਰਹੈਂਪਟਨ ਵਿੱਚ ਕਿਤੇ ਗੁਆਚਿਆ ਫਿਰਦਾ ਪਲੀਜ਼ ਤੁਸੀਂ ਸੰਪਰਕ ਕਰੋ ਕਿਉਂਕਿ ਕਈ ਦੇਖੋ ਲੋਕ ਪੈਸਿਆਂ ਦੇ ਥੈਲੇ ਲੈ ਕੇ ਫਿਰਦੇ ਆ ਕਿ ਭਾਅ ਜੀ ਪੱਕੇ ਕਰਾ ਦਿਓ ਪੱਕਾ ਕਰਾ ਦਿਓ। ਲੋਕਾਂ ਦੇ ਕਈਆਂ ਦੇ ਪੇਪਰ ਆਏ ਤਾਂ ਉਹ ਦੇਖੋ ਕਿਸਮਤ ਕਿੱਦਾਂ ਤਾਂ ਉਹਨਾਂ ਦਾ ਫੋਨ ਨੰਬਰ ਹੀ ਨਹੀਂ ਮਿਲਦਾ ਐਡਰੈਸ ਨੂੰ ਚਿੱਠੀ ਪਾਈ ਦੀ ਆ ਤਾਂ ਕੋਈ ਜਵਾਬ ਨਹੀਂ ਆਈਦਾ। ਬਾਅਦ 'ਚ ਦੋ ਕੁ ਸਾਲਾਂ ਬਾਅਦ ਉਹ ਭਾਅ ਜੀ ਮੇਰੇ ਕੇਸ ਦਾ ਕੀ ਹੋਇਆ ਸੀ ਉਹ ਬਾਅਦ 'ਚ ਰਿਫਿਊਜ਼ ਹੋ ਜਾਣੇ ਆ ਫਿਰ ਤੁਸੀਂ ਕਹਿਣਾ ਕਿ ਹਾਂਜੀ ਕਿ ਸਾਨੂੰ ਦੱਸਿਆ ਨਹੀਂ। ਇਹ ਤਾਂ ਹੁਣ ਆਹ ਗੱਲ ਹੋ ਗਈ ਹੁਣ ਗਾਣਾ ਲਿਖਣਾ ਪੈਣਾ ਅਤੇ ਕੋਈ ਮੋੜ ਲਿਆ ਉਹ ਨਹੀਂ ਗਾਹਕ ਮੇਰਾ ਨੱਠਿਆ ਗਾਹਕ ਮੇਰਾ ਨੱਠਿਆ ਕਈ ਵਾਰ ਘੁਮਾਇਆ ਨਹੀਂ ਫੋਨ ਨਾਲ ਲੱਗਿਆ ਫੋਨ ਨਾਲ ਲੱਗਿਆ। ਮਾਨਕ ਸਾਹਿਬ ਨੂੰ ਕਹਾਂਗੇ ਬੜੇ ਆਪਣੀ ਸੁਰੀਲੀ ਆਵਾਜ਼ ਵਿੱਚ ਗਾਓਗੇ ਰੀਮਿਕਸ ਕਰ ਦਾਂਗੇ ਅਤੇ ਮਿਸ ਪੂਜਾ ਨਾਲ ਡੁਐਟ ਕਰਾ ਦਾਂਗੇ ਕੋਈ ਗੱਲ ਨਹੀਂ।